बिस्मिल्लाह रहमान रहीम। अस्सलाम वालेकुम नाज़रीन, हालात हाजरा पे तबसरे के लिए हाजिर हैं। सोशल मीडिया से भी कुछ लेंगे, कुछ क्या चल रहा है। उससे पहले हमारे एक नाज़रीन हैं, उनकी भी आपको ऑडियो सुनाएंगे और आप देख रहे पसे पर्दा सच और निगेबान पाकिस्तान। मैं हूं मुनीर शाह। इसी तरह हमारे फेसबुक भी हैं, इन्हीं नामों से आप उधर भी देख सकते हैं। कि सऊदी अरब से हैं राणा साहब, वो माशाल्लाह फेसबुक पे भी आए। मैं तीनों चारों मेरे उन्होंने किए हुए, शुक्रिया जजाकल्ला, बड़ी मेहरबानी। उन्होंने तमाम फेसबुक पे फ्रेंड रिक्वेस्ट भेजी है। दुआ भी कर देना जब उधर जाओ ना, बड़े घर तो हमारे लिए दुआ भी कर देना। एक हमारे शकूर साहब हैं, वो वाले शकूर साहब नहीं, ज्योतर मिनला के बेनोई जो शकूर साहब है, वो नहीं, एक और शकूर साहब हैं, उनका ज़रा ऑडियो सुन लें। सर जी एक सजेशन देना से, मैं वीडियो जी कमेंट करता सीगा, मैं क्या छोड़ो, मैं आप ही क्यों हूँ व्हाट्सएप के थ्रू। तुसी एक हफ्ते दे दिन एक सेक्शन इस तरह कर लो, या हफ्ते दे एक दिन इस तरह वीडियो कर लो, या रोजाना कर सकते तो रोजाना कर लो, बाकी थोड़ी अपनी मर्जी। कि एक एक बंदे नु ना करप्ट इलीट नु या किसी भी करप्ट कोई भी करप्ट पर्सनैलिटी नु ਤੁਸੀਂ ਐਕਸਪੋਜ਼ ਕਰੋ, ਦੀ ਸਟੋਰੀਆਂ ਬਤਾਓ ਕਿ ਨਹੀਂ ਇੱਦਾਂ ਕੀਤਾ, ਇਹਨੇ ਇੱਦਾਂ ਕੀਤਾ, ਇੱਦਾਂ ਕੀਤਾ, ਇੱਦਾਂ ਦਾ ਇੱਕ ਸੈਕਸ਼ਨ ਰੱਖ ਲਓ। ਸਮਝੀ ਨਾ, ਹਫ਼ਤੇ ਵਾਲੇ ਦਿਨ, ਜੁੰਮੇ ਵਾਲੇ ਦਿਨ, ਜਾਂ ਮੰਡੇ ਵਾਲੇ ਦਿਨ, ਜਾਂ ਸੰਡੇ ਵਾਲੇ ਦਿਨ, ਉਸ ਤਰ੍ਹਾਂ ਦਾ ਸੈਕਸ਼ਨ ਹੋ ਜਾਵੇ। ਤਾਂ ਇਸ ਦਿਨ ਜਿਹੜਾ ਹੋਣਾ ਸਿਰਫ਼ ਸਿਰਫ਼ ਜਿਹੜਾ ਨਾ, ਤੁਸੀਂ ਇਹ ਇੱਦਾਂ ਦੀ ਵੀਡੀਓ ਬਣਾਓ ਔਰ ਅਪਲੋਡ ਕਰੋ ਨਾ, ਕਿ ਜ਼ਰਦਾਰੀ ਦੇ ਬਾਰੇ 'ਚ ਜਾਂ ਕਿਸੇ ਹੋਰ ਦੇ ਬਾਰੇ, ਕੋਈ ਜੱਜ ਦੇ ਬਾਰੇ, ਜਰਨਲ ਦੇ ਬਾਰੇ 'ਚ, ਜਾਂ ਕੋਈ ਬੈਰੋਕਰੇਟ ਦੇ ਬਾਰੇ 'ਚ, ਇਸ ਤਰ੍ਹਾਂ ਦੇ ਬਾਰੇ 'ਚ ਕੁਛ ਐਕਸਪੋਜ਼ ਕਰੋ ਇਹਨਾਂ ਨੂੰ। सही है ना। लो जी, ये शुक्र साहब, आपकी तजवीज़ सर आंखों के ऊपर है, पर कहाँ से करें, किसको पकड़ें, पकड़ें किसको, हम ये बता दें। तुसी दसो ना फिर केड़ा करिए, चीफ जी जेड़ा चीफ इलेक्शन कमिश्नर दी भेज दिया, पूरा रेलवे स्टेशन पी गया सीधा टली ते और हल्के गल्लां इन्हां दी सुनो बस। शीदे ने सिफारिश की थी उस ब्रूतल के कहने के ऊपर, उस दालवाओ के बाद कहते शहीदे ने सिफारिश की थी सी, पंजाबी में आया तो पंजाबी था, फिर ये बचावा, इसका केस बिल्कुल तैयार है। पूरा टेशन ही पी गया जब ये रेलवे में था और ये साथ मिला हुआ था, ज़्यादा घट के ज़्यादा नहीं, बस यार एवं 50-60 करोड़ का सिर्फ घपला किया। शहीदे का कारोबार क्या है, हल्दी का कारोबार है शहीदे का, कितनी बचत हो जाती है, मोनोपोली है इसकी। फार्म हाउस नहीं बांधे, कोई 60-70 करोड़ का इसका फार्म हाउस है, जाके देखने वाला आ जाता जी। मैं बड़ा ईमानदार हूँ, को बता देना आप, उसको कर देंगे आपके फरमाइश। सोने हो मनमोहने हो, तुसी दस चलो उस तो प्रोग्राम कर छड़ांगे। यहाँ पे तो जोन से जब जुडिशरी हमारी रिजीम चेंज में सारी करप्ट है, सारे दिहाड़ीबाज हैं, तो बाकी उन्हें तो फिर होना ही होना ना। आप एक का बता दें फिर मैं आपको शुरू कर दूंगा, पूरे पार के साथ जिनकी फाइलें तैयार पड़ी हुई इधर उधर, वो बक्से जो पर हैं उनमें से फोला पाली करनी है ना आप, हाँ साढ़ू के बेल आना है। उम्मीद है आपका ये समझ आ जाए होगी, आप बता दें, कोई और भी बता दें, ये रहती थे ले आके सर। बाकी वो जो है ये कोई फिल्म ले आओ, असल में मैं मेरे पीछे घरद्या ने रोकया कि गंदा धंधा है, पर गंदा है इसमें ना पढ़ना, तो फिर मैं भी रुक जाता हूँ यार। कुड़माचारी जो है समझे, जिन्हें कुड़म है उन्होंने पता, मतलब ढेर सारे जवाई ने ना, एक और ट्रक ऑनर ट्रांसपोर्ट एसोसिएशन रजिस्टर्ड चनेट, ये कहा जी नोटिस आया, ये नोटिस आया, अतलाए आम बराए ट्रांसपोर्टर्स वार्ड ड्राइवरान, तमाम ट्रांसपोर्टर और ड्राइवरान हजरात को बहुकम DPO चिनेट और DSP चिनेट साहब ट्रैफिक चिनेट मुतला किया जाता है मोरगा 15/11/2022 बरोज मंगल PTI ने एहतजाजी रैली का इनाकाद किया है, जिसकी वजह से जानी व माली नुकसान का खदशा है। लिहाजा ज़िला चिनेट की मेन शहरात हैवी ट्रैफिक के लिए सुबह 8 बजे तक इख्तिताम रैली बंद है। खिलाफ वर्जी करने वालों के साथ कानूनी कार्रवाई अमल में लाई जाएगी। राणा साहब जड़ा तुसी
ਕੜਕੜ ਆਦਮੀ ਕੋ ਨੋਟਿਸ ਬਣਵਾਇਆ ਸੀ, ਯਾਦ ਆ ਗਿਆ ਜੇ ਹਮਾਰੇ ਰਾਣਾ ਸਾਹਿਬ ਜੋ ਪ੍ਰਾਪਰਟੀ ਆਈ ਕੌਣ ਹੈ ਨਾ, ਉਹਨਾਂ ਨੇ ਇਸ ਤਰ੍ਹਾਂ ਕਾ ਨੋਟਿਸ ਬਣਵਾ ਕੇ ਕਿਸੇ ਕੋ ਭਿਜਵਾ ਦਿਆ ਤਾ, ਔਰ ਨੁਕਸਾਨ ਕੇ ਖੁਦ ਜ਼ਿੰਮੇਦਾਰ ਹੋਣਗੇ। ਚੌਧਰੀ ਮੁਹੰਮਦ ਜਵੇਦ ਸਲੀਮ ਗੁਜਰ ਸਦਰ ਟੂਟਾ, ਟੂਟਾ ਟਰੱਕ ਓਨਰ ਐਸੋਸੀਏਸ਼ਨ। ਗੁਲਾਮ ਸ਼ਬੀਰ ਚੁਗਤਾਈ ਜਨਰਲ ਸੈਕਟਰੀ ਟੂਟਾ। ਮਲਕ ਗੁਲਾਮ ਰਸੂਲ ਸਦਰ ਸਟੋਨ ਸਪਲਾਈ ਯੂਨੀਅਨ ਕਾਰਪੋਰੇਸ਼ਨ ਯੂਨੀਅਨ ਚਨੇਵਰ। ਮੇਰੇ ਇੱਕ ਮਾਮਾ ਸਹੁਰਾ ਵੀ ਹੈ, ਦੇਖੋ ਉਸਕੇ 40 ਸਾਲ ਕਾ ਸਟੋਨ ਸਪਲਾਈ ਕਾ ਕੰਮ ਹੈਗਾ। ਅੱਲਾ ਤਾਲਾ ਬਹੁਤ ਮੇਰੇ ਪੇ ਬਹੁਤ ਅਹਿਸਾਨਾਤ ਹੈ ਉਨਕੇ ਲਈ। ਅੱਲਾ ਤਾਲਾ ਬਜ਼ੁਰਗ ਹੋ ਗਏ 70+, ਅੱਲਾ ਤਾਲਾ ਉਨਕੋ ਖੁਸ਼ ਰੱਖੇ, ਉਸਸੇ ਵੀ ਸ਼ਾਇਦ ਉੱਪਰ ਹੀ। ਇਮਰਾਨ ਖਾਨ ਸੇ ਚਾਹੇ ਗੇਟ ਵੱਡਾ, ਮੇਰਾ ਮਾਮਾ ਸਹੁਰਾ ਵੱਡਾ ਜ਼ਰੂਰ ਹੋਏਗਾ। ਕਿਉਂ ਜੀ ਬਸ਼ਰਤ ਖਾਨ ਸਾਹਿਬ ਕੈਨੇਡਾ 'ਚ ਪੈਗਾਮ ਦੇ ਦਿੱਤਾ ਹੈ ਨਾ, ਉਨਕੇ ਬੇਨੋਈ ਹੈ ਯੇ ਬਹੁਤ ਅੱਛੇ ਹੈ, ਔਰ ਉਨਕੀ ਬੇਗਮ ਸਾਹਿਬਾ ਵੀ ਸਤਾਰ ਸਾਹਿਬ ਉਨਕਾ ਨਾਮ, ਸਤਾਰ ਖਾਨ ਦੇਲ ਵੀ ਉਨਕੀ ਬੇਗਮ ਸਾਹਿਬਾ ਕੇ ਵੀ ਹਮਾਰੇ ਸਾ ਅਹਿਸਾਨਾਤ ਹਮ ਕਭੀ ਅਹਿਸਾਨਾਤ ਬੋਲਤੇ ਨਹੀਂ ਹੈ, ਹਮ ਯਾਦ ਰੱਖਨੇ ਵਾਲੇ ਹੈ। ਮੈਂ ਆਪਣੇ ਭਾਈਓ ਕੋ ਕਾਨ ਮਰੋੜਤਾ ਹੂੰ, ਬੀਸੀ ਐਮਸੀ ਅਤੇ ਬੀਸੀ ਇਹਨਾਂ ਲੋਕਾਂ ਨੂੰ ਨਾ ਭੁੱਲਣਾ, ਇਹਨਾਂ ਦੇ ਸਾਡੇ 'ਤੇ ਬੜੇ ਅਹਿਸਾਨਾਤ ਹੈਗੇ ਨੇ, ਅਤੇ ਜਦੋਂ ਮਿਲਣ ਤਾਂ ਚੁੱਕ ਕੇ ਮਿਲਣਾ, ਅੱਖਾਂ ਨੀਵੀਆਂ ਕਰਕੇ ਰਿਸਪੈਕਟ 'ਤੇ ਮਿਲਣਾ। ਕਦੀ ਕੋਈ ਬੁਰਾਈ ਕਰੇ ਇਹਨਾਂ ਦੀ ਤਾਂ ਰੁਕ ਜਾਣਾ ਕਿ ਵੀ ਸਾਡੇ ਸਾਹਮਣੇ ਬੁਰਾਈ ਨਾ ਕਰ, ਜੇ ਨਹੀਂ ਰੁਕਦਾ ਤੁਸੀਂ ਉੱਠ ਕੇ ਚਲੇ ਜਾਣਾ। ਹਮ ਤੋਂ ਇਸ ਤਰ੍ਹਾਂ ਕੇ ਬੰਦੇ ਅਹਿਸਾਨ ਕਭੀ ਬੋਲਤੇ ਨੇ। ਬਾਤ ਕਰਨੀ ਹੈ ਜੀ ਇੱਕ ਔਰ, ਇੱਕ ਜਰਮਨ ਟੀਵੀ ਕੋ ਖਾਨ ਸਾਹਿਬ ਨੇ ਇੰਟਰਵਿਊ ਦੇ ਦਿਆ, ਉਹ ਇੰਟਰਵਿਊ ਮੈਂ ਕੁਛ ਇਹਨਾਂ ਨੇ ਬੈਠਾ ਨਾ ਫਾਹਦ ਹਸਨ ਐਕਸਪ੍ਰੈਸ 'ਤੇ ਜੋ ਗਿਆ ਵਾ, ਆਪਣੀ ਬੀਵੀ ਕੋ ਵੀ ਫਿੱਟ ਕਰਾ ਦਿੱਤਾ, ਅੱਗੋਂ ਉਹਦੀ ਬੀਵੀ ਵੀ ਕਿਸੇ ਪਾਸੇ ਫਿੱਟ ਹੋ ਗਈ ਜੇ ਕਿਸੇ ਜਰਨਲ ਦੇ ਨਾਲ, ਜਰਨਲ ਉਹ ਮੈਂ ਉੱਠਦਾ ਬੈਠਦਾ ਨਾ, ਬੇਗਮ ਲੈ ਕੇ ਤੂੰ ਚੱਲਿਆ ਤੁਹਾਨੂੰ ਪਤਾ ਨਹੀਂ ਉਹ ਚੜ੍ਹੇ ਹੈਗੇ ਸਾਰੇ। ਆਪਣੇ ਦੇਖੀ ਹੋਈ ਕਿ ਉਹ ਬਾਬਰ ਇਫਤਖਾਰ ਇੱਧਰ ਬੈਠਾ, ਨਵੀਦ ਵੀ ਇੱਧਰ ਬੈਠਾ, ਬਾਜਵਾ ਵੀ ਅਤੇ ਹੋਰ ਜਰਨਲ ਜੁਰਨਲ ਦੇ ਵਿੱਚ ਇਹਦੀ ਬੇਗਮ ਵੀ ਬੈਠੀ, ਫਿਰ ਮੌਜਾਂ ਤਾਂ ਆਉਂਦੀਆਂ ਨੇ ਨਾ ਫਿਰ ਜਰਨਲਾਂ ਦੀਆਂ। ਉਸਨੇ ਬੀਚ ਬੀਚ 'ਚ ਟੋਟੇ ਟੋਟੇ ਨਿਕਾਲ ਕੇ ਅਤੇ ਵਟਸਐਪ 'ਤੇ ਸ਼ੇਅਰ ਕੀਤਾ, ਚੁੱਕੋ ਚੁੱਕੋ, ਖਾਨ ਅਮਰੀਕਾ ਕੋਲੋਂ ਡਿੱਗ ਗਿਆ, ਖਾਨ ਨੇ ਅਮਰੀਕਾ ਨੂੰ ਮਾਫ਼ ਕਰ ਦਿੱਤਾ, ਖਾਨ ਨੇ ਥੁੱਕ ਕਰਕੇ ਚੱਟ ਲਿਆ, ਖਾਨ ਨੇ ਫਲਾਣਾ ਡੁਮਕਾਣਾ। ਉਸਨੇ ਕਿਹਾ ਕਿ ਆਪਣੇ ਕਮੈਂਟਸ ਜੋ ਬੰਦ ਕੀਏ ਵੇ ਡੀ ਪੀ ਮੈਂ ਜਾ ਕੇ, ਇਸਨੇ ਫਿਰ ਆਪਣੇ ਕਮੈਂਟਸ ਬੋਕਸ ਖੋਲ੍ਹਾ ਤਾਂ ਵਹਾਂ ਪੇ ਕਾ ਲਿਖਾ ਕਿ ਮੁਝੇ ਬੜਾ ਥਰੈਟ ਹੈ, ਮੁਝੇ ਬੜਾ ਥਰੈਟ ਹੈ, ਅਤੇ ਮੁਝੇ ਧਮਕੀ ਆਤੀ ਕੇਸ ਹੋਤੇ, ਅਤੇ ਇਸ ਵਜ੍ਹਾ ਸੇ ਮੈਨੇ ਕਮੈਂਟਸ ਬੋਕਸ ਬੰਦ ਕੀਆ ਵਾ। ਓਵਰਆਲ ਬਾਤ ਕੀ ਹੈ, ਓਵਰਆਲ ਜਰਮਨ ਕੀ ਹੈ ਨਾ ਐਂਕਰ ਪਰਸਨ, ਉਹ ਪਟਵਾਰੀ ਸ਼ੁਰੂ ਹੋ ਗਏ, ਖਾਨ ਨੇ ਉਸਕੋ ਧਮਕੀ ਦੇ ਦੀ ਕਤਲ ਕੀ, ਫਲਾਣਾ ਅੰਦਰ ਧਮਕਾਣਾ, ਉਹ ਫਿਰ ਸ਼ੁਰੂ ਹੋ ਗਏ। ਤਵੱਜੋ ਹਟਾਉਣੀ ਖਾਨ ਕੀ ਅਸਲ ਚੀਜ਼ ਕਿ ਤਵੱਜੋ ਹਟਾਉਣੇ ਕੇ ਲੀਏ ਜੋ ਹੋ ਰਿਹਾ ਨਾ ਖਾਨ ਕਾ ਡਿਮੋਸਟ੍ਰੇਸ਼ਨ, ਉਸੇ ਤਵੱਜੋ ਹਟਾਉਣੇ ਕੇ ਲੀਏ ਇਹ ਸਾਰਾ ਕੁਝ ਥਾ। ਉੱਧਰ ਕਮੈਂਟਰੀ ਤੋੜ ਦੀ, ਉਹ ਪਟ ਯੂਥੀਏ ਵੀ ਉੱਧਰ ਚਲੇ ਗਏ। ਫਿਰ ਉਸ ਵਿਚਾਰੀ ਨੇ ਆ ਕੇ ਫਿਰ ਖੋਲ੍ਹਾ ਤਾਂ ਵਹਾਂ ਪੇ ਆ ਕੇ ਉਸਨੇ ਫਿਰ ਕਿਹਾ ਕਿ ਮੁਝੇ ਖਾਨ ਸੇ ਨਹੀਂ ਥਰੈਟ ਹੈ, ਮੈਂ ਪੁਰਾਣੀ ਬਾਤ ਕਰ ਰਿਹਾ, ਉਸ ਵਕਤ ਸੇ ਮੈਨੇ ਕੋਈ ਬੰਦ ਕੀਆ, ਕਿਸੇ ਕਾ ਇੰਟਰਵਿਊ ਕੀਆ ਤਾਂ ਕੋਈ ਬਾਤ ਕੀ ਥੀ, ਕੋਈ ਸਾਲ 2-4 ਸਾਲ ਪਹਿਲੇ, ਉਹ ਵੀ ਉਸਨੇ ਟਵੀਟ ਕੀਆ। ਫਿਰ ਇਹ ਚੋਰ ਹੋ ਗਏ, ਕਿਸੇ ਹੋਰ ਪਾਸੇ ਵੜ ਗਏ, ਖਾਨ ਨੇ ਵਹਾਂ ਕਹਿ ਦਿਆ, ਖਾਨ ਨੇ ਯਹਾਂ ਕਹਿ ਦਿਆ, ਬਸ ਸ਼ੁਰੂ ਹੋ ਗਏ। ਅਜੀਬ ਔਰ ਗਰੀਬ ਇਸ ਮੁਲਕ ਕਾ ਹੈ, ਕੁਛ ਕਾਨੂੰਨ ਐਸਾ ਬਣੇ ਨਾ ਹੱਥ ਕੇ ਇੱਜ਼ਤ ਕਾ, ਤਾਂ ਜੀਓ ਨੇ ਇਤਨੀ ਬੜੀ ਖਬਰ ਲਗਾ ਦੀ, ਮੇਨ ਮੇਨ ਖਬਰ ਲਗਾ ਦੀ, ਅਮਰੀਕਾ ਇਹ ਹੋਗਾ, ਖਾਨ ਪੁਰਾਣੇ ਵੀ ਨਿਕਾਲੇ ਕਿ ਹਮ ਬਰਾਬਰੀ ਕੀ ਸਤਾ ਕੇ ਉੱਪਰ ਅਮਰੀਕਾ ਕੇ ਸਾਥ ਚੱਲਣੇ ਵਾਲੇ ਹੈ, ਸਾਈਫਰ ਪੁਰਾਣੀ ਬਾਤ ਹੋ ਗਈ, ਇਨਕੁਆਇਰੀ ਅਬ ਚੀਫ ਜਸਟਿਸ ਆਪਣੇ ਨੀਚੇ ਦਬਾ ਕੇ ਬੈਠ ਗਿਆ ਤਾਂ ਕਿਆ ਕਰੇ, ਸਦਰੇ ਪਾਕਿਸਤਾਨ ਕੀ ਜੋ ਨਹੀਂ ਸੁਣ ਰਿਹਾ, ਉਸ ਚੀਫ ਜਸਟਿਸ ਕਾ ਰਜੀਮ ਚੇਂਜ ਕਾ ਹਿੱਸਾ, ਉਸਕੇ ਬੇਟੀ ਕੋਈ ਬਿਲੀ ਫਿਲਮੇ ਪੜੀ ਹੋਈ ਮਰਜਮ ਕੇ ਪਾਸ, ਮੇਰੇ ਕੋਲ ਪੁੱਛ ਲਓ, ਉਹ ਕਿਸ ਉਹਨਾਂ ਨੇ ਕਿਹਾ ਜੀ ਇਹ ਨਹੀਂ ਖੁੱਲ੍ਹਣਾ ਚਾਹੀਏ ਸਾਈਫਰ। ਫਿਰ ਮੈਂ ਪਹਿਲੇ ਮੈਂ ਸੋਚਿਆ ਤਾਂ ਜੀ ਬ੍ਰੇਕਿੰਗ ਨਿਊਜ਼ ਨੇ, ਮਤਲਬ ਕਿ ਵਾਲੀ ਜਵਾਨ ਮੁੰਡੇ ਕੁੰਡੇ ਐਸੀ ਕੋਈ ਨਜਾਇਜ਼ ਆ ਗਈ, ਔਰ ਖੁਦ ਵੀ ਕਿਸੇ ਤਲਾਬ ਮੇ ਗਿਲਾ ਪਰ ਗਿਰਾ ਪੜਾ ਥਾ, ਤੋ ਇਸ ਵਜ੍ਹਾ ਸੇ ਵੋ ਜੋ ਸੋਸ਼ਲ ਮੀਡੀਆ ਕੋਈ ਡਾਈਵਰਸ਼ਨ ਤਬਦੀਲ ਕਰਨੇ ਕੇ ਲੀਏ, ਕੋਈ ਲੈਫਟ ਕੋ ਰਾਈਟ ਕੋ ਤੋ ਤਾਂ ਕਿ ਖਾਨ ਕੇ ਧਰਨੇ ਕੇ ਨਾ ਆਏ, ਉਹ ਜਿਨਕੇ ਪਾਸ ਜੋ ਦੇਖ ਰਹੇ ਨਾ ਬਰੀਕ ਬਿਨੀ ਸੇ ਉਨਕੋ ਨਜ਼ਰ ਆ ਰਿਹਾ, ਉਨ ਜਰਨਲੋਂ ਕੋ ਵੀ ਨਜ਼ਰ ਆ ਰਿਹਾ, ਤਮਾਮ ਅੰਬੈਸੀਡਰ ਰਿਪੋਰਟਾਂ ਲਿਖ ਰਹੇ ਉੱਪਰ, ਚੈਨਲ ਆ ਕੇ ਹੱਥ ਹੱਥ ਰੱਖ ਕੇ ਬੈਠਾ ਯਾਰ, ਰਸ਼ੀਆ ਵਾਲਾ ਇੰਝ ਕਰਕੇ ਬੈਠਾ ਹੋਏਗਾ,
या राह वाला, वो सारे लिख रहे भी बंदे पब्लिक के नाल अपने अपना ध्यान करो कि ये जो क्या कुछ हो रहा है, तो कोई एवं ना किसी नवाजशरीफ के पीछे लग जाना, पब्लिक है नाल जे, और ये तंग करेगा, और इमरान खान के बगैर भी करा के देख लिया तो पब्लिक किसी तरह निकल रही है। अगली बात कर लीजिए, नहीं एक घोड़ा पार्टी आ रही जिसमें फैसल वाडा, एक वो कल परसों मियाँ अली का सेनेटर था, कुछ हो कुछ जो तीनों चारों पार्टियों से टूटे हुए आके बनाएंगे तो उनका हाल इन जैसा ही होएगा। उसको वलीम खान और जहांगीर खान तरीन और जो और भगोड़े हैं वो करेंगे उसको। एक ये किसी ने भेजा था, लंदन में शरीफ फैमिली को टफ टाइम देने वाला शान लापता, वो लब गया जी, शान लापता कहाँ से हो गया, एडे लंदन दे चेंज हो जाए, एडी भी नहीं पई। MI6 है, ISI नहीं है या IB नहीं है, समझ गए ना, BND बुंडा नास रिक्स इन द एंड जर्मन की है, BND इसकी जर्मन की इंटेलिजेंस का है, पता नहीं लगने देते वो, न जाने क्यों नंबर 1 नहीं बन रही किसी वजह से। जो नए आए चैनल के सब्सक्राइब भी करे, आगे फॉरवर्ड करें। पाकिस्तान जिंदाबाद।